ਸਤਿ ਸ਼੍ਰੀ ਅਕਾਲ ਜੀ, ਸਾਰਿਆਂ ਨੂੰ ਸਵਾਗਤ ਹੈ ਜੀ ਤੁਹਾਡਾ ਸਭ ਦਾ ਬੀ ਨੀਟਿੰਗ ਚੈਨਲ 'ਤੇ। ਅਤੇ ਅੱਜ ਆਪਾਂ ਬਣਾਵਾਂਗੇ ਬਹੁਤ ਹੀ ਪਿਆਰਾ ਡਿਜ਼ਾਇਨ। ਇਹ ਡਿਜ਼ਾਇਨ ਸਪੈਸ਼ਲ ਮੇਰੀਆਂ ਭੈਣਾਂ ਦੀ ਕੋਟੀ ਜੈਕਟ ਅਤੇ ਕੁੜੀਆਂ ਦੀ ਸਕੀ ਵੀ ਲਈ ਆ। ਬੜਾ ਪਿਆਰਾ ਇਹ ਅੱਜ ਵਾਲਾ ਆਪਣਾ ਡਿਜ਼ਾਇਨ ਆ। ਉੱਪਰ ਨੂੰ ਸਿੱਧੀਆਂ ਵੇਲਾਂ ਜੀਆਂ ਬਣ ਗਈਆਂ, ਬਹੁਤ ਹੀ ਉੱਭਰ ਕੇ ਆਉਣ ਵਾਲਾ ਡਿਜ਼ਾਇਨ ਆ। ਅਤੇ ਹੁਣ ਆਪਾਂ ਕਰਦੇ ਹਾਂ ਡਿਜ਼ਾਇਨ ਸ਼ੁਰੂ। ਡਿਜ਼ਾਇਨ ਬਣਾਉਣ ਲਈ ਆਪਾਂ ਪੰਜ ਪੰਜ ਦੇ ਹਿਸਾਬ ਨਾਲ ਕੁੰਡੇ ਲੈ ਕੇ ਚਾਰ ਕੁੰਡੇ ਆਪਾਂ ਵੱਧ ਲੈ ਲੈਣੇ ਨੇ ਅਤੇ ਚਾਰ ਸਲਾਈਆਂ ਦਾ ਇਹ ਆਪਣਾ ਡਿਜ਼ਾਇਨ ਆ। ਅਤੇ ਇਹ ਹੈਗੀ ਡਿਜ਼ਾਇਨ ਦੀ ਪਹਿਲੀ ਸਿਲਾਈ ਸਿੱਧੇ ਪਾਸੇ ਤੋਂ। ਪਹਿਲਾ ਕੁੰਡਾ ਤੁਹਾਡੀ ਮਰਜ਼ੀ ਹੈ, ਚਾਹੇ ਤੁਸੀਂ ਬੁਣ ਲਓ ਚਾਹੇ ਬਿਨਾਂ ਬੁਣੇ ਉਤਾਰ ਲਓ। ਉਸ ਤੋਂ ਬਾਅਦ ਆਪਾਂ ਦੋ ਕੁੰਡੇ ਉਲਟੇ, ਧਾਗਾ ਆਪਾਂ ਆਪਣੇ ਵੱਲ ਹੀ ਰੱਖਣਾ ਅਤੇ ਅਗਲੇ ਆਪਾਂ ਜਿਹੜੇ ਤਿੰਨ ਕੁੰਡੇ ਆ ਇਹ ਤਿੰਨ ਕੁੰਡਿਆਂ ਦਾ ਇੱਕ ਕੁੰਡਾ ਕਰਨਾ ਬੈਕ ਲੂਪ ਤੋਂ ਅਤੇ ਇੱਥੇ ਆਪਾਂ ਜਾਲੀ ਪਾ ਦੇਣੀ ਆ ਇਸ ਤਰ੍ਹਾਂ। ਤਿੰਨ ਕੁੰਡਿਆਂ ਦਾ ਆਪਾਂ ਇੱਕ ਕੁੰਡਾ ਕਰਤਾ। ਹੁਣ ਆਪਾਂ ਧਾਗਾ ਆਪਣੇ ਵੱਲ ਕਰ ਲੈਣਾ ਇਸ ਤਰ੍ਹਾਂ, ਸਿਲਾਈ ਉੱਪਰ ਫਿਰ ਧਾਗਾ ਘੁਮਾ ਲੈਣਾ। ਇੱਥੇ ਆਪਾਂ ਫਿਰ ਜਾਲੀ ਪਾਤੀ, ਜਿਹੜੇ ਆਪਣੇ ਤਿੰਨ ਕੁੰਡਿਆਂ ਦੇ ਇੱਕ ਕੁੰਡਾ ਬਣਿਆ ਅਤੇ ਨਾਲ ਹੀ ਇਹ ਆਪਣੇ ਕੁੰਡੇ ਪੂਰੇ ਹੋ ਗਏ। ਦੋ ਕੁੰਡੇ ਉਲਟੇ, ਧਾਗਾ ਆਪਣੇ ਵੱਲ ਰੱਖਣਾ, ਤਿੰਨ ਕੁੰਡਿਆਂ ਨੂੰ ਆਪਾਂ ਇਕੱਠੇ ਬੁਣਨਾ ਬੈਕ ਲੂਪ ਤੋਂ ਅਤੇ ਜਾਲੀ ਪਾ ਦੇਣੀ ਹੈ ਨਾਲ ਹੀ। ਧਾਗਾ ਆਪਣੇ ਵੱਲ ਕਰਕੇ ਇਸ ਤਰ੍ਹਾਂ ਸਿਲਾਈ ਉੱਪਰ ਫਿਰ ਧਾਗਾ ਘੁਮਾ ਕੇ ਜਾਲੀ ਪਾ ਦੇਣੀ ਹੈ, ਦੋ ਕੁੰਡੇ ਉਲਟੇ। ਅਗਲੇ ਫਿਰ ਤਿੰਨ ਕੁੰਡਿਆਂ ਦਾ ਇੱਕ ਕੁੰਡਾ, ਧਾਗਾ ਆਪਣੇ ਵੱਲ ਕਰਕੇ ਇਸ ਤਰ੍ਹਾਂ ਸਿਲਾਈ ਉੱਪਰ ਧਾਗਾ ਘੁਮਾਉਣਾ, ਦੋ ਕੁੰਡੇ ਉਲਟੇ ਅਤੇ ਲਾਸਟ ਵਾਲੇ ਕੁੰਡੇ ਨੂੰ ਆਪਾਂ ਸਿੱਧਾ ਬੁਣ ਦਿਆਂਗੇ। ਹੁਣ ਆ ਗਏ ਜੀ ਆਪਾਂ ਬੈਕ ਸਾਈਡ, ਦੂਜੀ ਸਿਲਾਈ ਇਹ ਡਿਜ਼ਾਇਨ ਦੀ। ਪਹਿਲਾ ਕੁੰਡਾ ਆਪਾਂ ਬਿਨਾਂ ਬੁਣੇ ਉਤਾਰ ਕੇ ਧਾਗਾ ਪਿੱਛੇ ਕਰ ਲੈਣਾ, ਜਿਹੜੇ ਉੱਧਰ ਆਪਾਂ ਦੋ ਕੁੰਡੇ ਉਲਟੇ ਬਣਾਏ ਨੇ ਉਹ ਸਿੱਧੇ ਬਣਨਗੇ। ਧਾਗਾ ਆਪਣੇ ਵੱਲ ਕਰਕੇ ਤਿੰਨ ਕੁੰਡੇ ਉਲਟੇ, ਦੋ ਤਿੰਨ, ਫਿਰ ਧਾਗਾ ਪਿੱਛੇ ਕਰਨਾ, ਦੋ ਕੁੰਡੇ ਸਿੱਧੇ, ਧਾਗਾ ਆਪਣੇ ਵੱਲ ਕਰਕੇ ਤਿੰਨ ਕੁੰਡੇ ਉਲਟੇ, ਇੱਕ ਦੋ ਤਿੰਨ, ਦੋ ਕੁੰਡੇ ਸਿੱਧੇ। ਬਹੁਤ ਹੀ ਪਿਆਰਾ ਡਿਜ਼ਾਇਨ ਆ ਜੀ, ਬੜੀ ਜਲਦੀ ਬਣਨ ਵਾਲਾ ਇਹ ਅੱਜ ਵਾਲਾ ਆਪਣਾ ਡਿਜ਼ਾਇਨ ਆ। ਹਰ ਕੋਈ ਮੇਰੀ ਭੈਣ ਇਸ ਨੂੰ ਬੜੀ ਆਸਾਨੀ ਨਾਲ ਬਣਾ ਸਕਦੀ ਹੈ। ਦੋ ਕੁੰਡੇ ਸਿੱਧੇ ਅਤੇ ਲਾਸਟ ਵਾਲੇ ਕੁੰਡੇ ਨੂੰ ਵੀ ਆਪਾਂ ਸਿੱਧਾ ਹੀ ਬੁਣ ਦਿਆਂਗੇ। ਦੋ ਸਿਲਾਈਆਂ ਬਣ ਗਈਆਂ ਜੀ ਡਿਜ਼ਾਇਨ ਦੀਆਂ। ਹੁਣ ਆ ਗਏ ਆਪਾਂ ਤੀਜੀ ਸਿਲਾਈ। ਪਹਿਲਾ ਕੁੰਡਾ ਬਿਨਾਂ ਬੁਣੇ ਉਤਾਰ ਲੈਣਾ, ਉਸ ਤੋਂ ਬਾਅਦ ਆਪਾਂ ਦੋ ਕੁੰਡੇ ਉਲਟੇ, ਧਾਗਾ ਪਿੱਛੇ ਕਰ ਲੈਣਾ, ਤਿੰਨ ਕੁੰਡੇ ਸਿੱਧੇ, ਫਿਰ ਦੋ ਕੁੰਡੇ ਉਲਟੇ, ਧਾਗਾ ਪਿੱਛੇ ਕਰਕੇ ਤਿੰਨ ਕੁੰਡੇ ਸਿੱਧੇ, ਦੋ ਕੁੰਡੇ ਉਲਟੇ। ਦੋ ਕੁੰਡੇ ਉਲਟੇ ਅਤੇ ਲਾਸਟ ਵਾਲੇ ਕੁੰਡੇ ਨੂੰ ਆਪਾਂ ਸਿੱਧਾ ਬੁਣ ਦਿਆਂਗੇ। ਬੈਕ ਸਾਈਡ ਆ ਗਈ ਜੀ, ਚੌਥੀ ਸਿਲਾਈ ਅੜ ਜਾਂਦੀ ਇਹ। ਪਹਿਲਾ ਕੁੰਡਾ ਆਪਾਂ ਫਿਰ ਬਿਨਾਂ ਬੁਣੇ ਉਤਾਰ ਕੇ ਧਾਗਾ ਪਿੱਛੇ ਕਰਕੇ ਦੋ ਕੁੰਡੇ ਸਿੱਧੇ, ਤਿੰਨ ਕੁੰਡੇ ਉਲਟੇ,
ਦੋ ਤਿੰਨ, ਫਿਰ ਦੋ ਕੁੰਡੇ ਸਿੱਧੇ, ਤਿੰਨ ਕੁੰਡੇ ਉਲਟੇ, ਦੋ ਕੁੰਡੇ ਸਿੱਧੇ, ਚਾਰ ਸਲਾਈਆਂ ਬਣ ਗਈਆਂ ਨੇ ਡਿਜ਼ਾਇਨ ਦੀਆਂ ਇਹ ਆਪਣੀਆਂ। ਹੁਣ ਫਿਰ ਆਪਾਂ ਡਿਜ਼ਾਇਨ ਉਸੇ ਤਰ੍ਹਾਂ ਹੀ ਬਣਾਵਾਂਗੇ। ਪਹਿਲਾ ਕੁੰਡਾ ਬਿਨਾਂ ਬੁਣੇ ਉਤਾਰ ਲੈਣਾ, ਦੋ ਕੁੰਡੇ ਉਲਟੇ, ਧਾਗਾ ਆਪਾਂ ਅੱਗੇ ਹੀ ਆਪਣੀ ਸਾਈਡ ਹੀ ਰੱਖਣਾ, ਅਤੇ ਆਹ ਵਾਲੇ ਤਿੰਨ ਕੁੰਡੇ ਆ ਜਿਹੜੇ ਇਹਨਾਂ ਨੂੰ ਆਪਾਂ ਇਕੱਠੇ ਬੁਣਨਾ ਬੈਕ ਲੂਪ ਤੋਂ। ਹੁਣ ਆਪਾਂ ਧਾਗਾ ਆਪਣੇ ਵੱਲ ਕਰ ਲੈਣਾ, ਇਸ ਤਰ੍ਹਾਂ ਸਿਲਾਈ ਉੱਪਰ ਘੁਮਾ ਕੇ ਦੋ ਕੁੰਡੇ ਉਲਟੇ, ਤਿੰਨ ਕੁੰਡਿਆਂ ਨੂੰ ਆਪਾਂ ਫਿਰ ਇਕੱਠੇ ਬੁਣਨਾ, ਨਾਲ ਹੀ ਆਪਾਂ ਇੱਥੇ ਜਾਲੀ ਪਾ ਦੇਣੀ ਆ। ਦੋ ਕੁੰਡੇ ਉਲਟੇ, ਧਾਗਾ ਆਪਣੇ ਵੱਲ, ਤਿੰਨ ਕੁੰਡਿਆਂ ਦਾ ਇੱਕ ਕੁੰਡਾ ਇਸ ਤਰ੍ਹਾਂ। ਲਾਸਟ ਵਾਲਾ ਕੁੰਡਾ ਆਪਣਾ ਸਿੱਧਾ। ਬੈਕ ਸਾਈਡ ਦੀਆਂ ਸਾਰੀਆਂ ਸਿਲਾਈਆਂ ਸੇਮ ਹੀ ਬਣਨਗੀਆਂ, ਦੋ ਕੁੰਡੇ ਸਿੱਧੇ, ਤਿੰਨ ਕੁੰਡੇ ਉਲਟੇ। ਦੋ ਕੁੰਡੇ ਸਿੱਧੇ, ਤਿੰਨ ਕੁੰਡੇ ਉਲਟੇ। ਪਹਿਲਾ ਕੁੰਡਾ ਆਪਾਂ ਬਿਨਾਂ ਬੁਣੇ ਉਤਾਰ ਕੇ ਦੋ ਕੁੰਡੇ ਉਲਟੇ, ਧਾਗਾ ਪਿੱਛੇ ਕਰਨਾ, ਹੁਣ ਤਿੰਨ ਕੁੰਡੇ ਸਿੱਧੇ, ਅਗਲੇ ਫਿਰ ਦੋ ਕੁੰਡੇ ਉਲਟੇ, ਤਿੰਨ ਕੁੰਡੇ ਸਿੱਧੇ, ਬੈਕ ਸਾਈਡ ਆ ਕੇ ਬੈਕ ਸਾਈਡ ਦੀ ਸਿਲਾਈ ਸੇਮ ਪੈਣੀ ਆ। ਪਹਿਲਾ ਕੁੰਡਾ ਉਤਾਰ ਕੇ ਸਿੱਧੇ ਕੁੰਡਿਆਂ 'ਤੇ ਸਿੱਧੇ, ਉਲਟਿਆਂ 'ਤੇ ਉਲਟੇ, ਤਿੰਨ, ਫਿਰ ਕੁੰਡੇ ਦੋ ਸਿੱਧੇ, ਤਿੰਨ ਕੁੰਡੇ ਉਲਟੇ।
ਲਾਸਟ ਵਾਲਾ ਕੁੰਡਾ ਵੀ ਆਪਾਂ ਸਿੱਧਾ ਹੀ ਬਣਾਵਾਂਗੇ। ਇਹ ਆਪਣਾ ਚਾਰ ਸਲਾਈਆਂ ਦਾ ਡਿਜ਼ਾਇਨ ਹੈ ਜੀ। ਇਹ ਚਾਰ ਸਲਾਈਆਂ ਨੂੰ ਆਪਾਂ ਅੱਗੇ ਦੀ ਅੱਗੇ ਰਿਪੀਟ ਕਰਦੇ ਜਾਣਾ ਅਤੇ ਡਿਜ਼ਾਇਨ ਦੇਖੋ ਇਸ ਤਰ੍ਹਾਂ ਇਹ ਆਪਣਾ ਉੱਭਰ ਕੇ ਆਊਗਾ। ਬਹੁਤ ਪਿਆਰਾ ਡਿਜ਼ਾਇਨ ਬਣੂਗਾ, ਦੇਖੋ ਬਣਿਆ ਹੋਇਆ ਕਿੰਨਾ ਸੋਹਣਾ ਲੱਗਦਾ। ਆਪਾਂ ਕਿਸੇ ਵੀ ਰੰਗ ਦੇ ਵਿੱਚ ਇਸ ਡਿਜ਼ਾਇਨ ਨੂੰ ਬਣਾ ਸਕਦੇ ਹਾਂ। ਬਹੁਤ ਹੀ ਉੱਭਰ ਕੇ ਆਉਣ ਵਾਲਾ ਡਿਜ਼ਾਇਨ ਆ। ਉਮੀਦ ਕਰਦੇ ਹਾਂ ਤੁਸੀਂ ਇਸ ਡਿਜ਼ਾਇਨ ਨੂੰ ਜ਼ਰੂਰ ਪਸੰਦ ਕਰੋਗੇ। ਜੇਕਰ ਡਿਜ਼ਾਇਨ ਵਧੀਆ ਲੱਗਿਆ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਆ ਕਰੋ ਅਤੇ ਚੈਨਲ ਨੂੰ ਸਬਸਕ੍ਰਾਈਬ ਵੀ ਕਰਨਾ। ਚਲੋ ਜੀ, ਮਿਲਦੇ ਹਾਂ ਨਵੇਂ ਅਤੇ ਸੌਖੇ ਡਿਜ਼ਾਇਨ ਦੇ ਨਾਲ ਅਗਲੀ ਵੀਡੀਓ ਦੇ ਵਿੱਚ। ਵੀਡੀਓ ਦੇਖਣ ਲਈ ਤੁਹਾਡਾ ਸਭ ਦਾ ਬਹੁਤ ਬਹੁਤ ਧੰਨਵਾਦ।